बिल्कुल पर कीता तेरे कितने कली बैके साथी असी की नहीं कीता तेरे कितने कली बैके साथी असी की नहीं कीता तेरे मेरे पास हौसले बड़ा के तुसी कौन रखे हो अभी जितना के जरूर नारी जग रखे हो नारी जग रखे हो अभी जितना के जरूर नारी जग रखे हो नारी जग रखे हो ਵਾਰਾ ਸਾਹਿਬ ਤੁਹਾਡਾ ਫ੍ਰੈਂਡਸ ਰੇਡੀਓ ਦੇ ਉੱਤੇ ਬਹੁਤ ਬਹੁਤ ਸਵਾਗਤ ਹੈ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਸ਼ੁਕਰੀਆ ਟਾਣਾ ਸਾਹਿਬ ਕੀ ਹਾਲ ਚਾਲ ਤੁਹਾਡੇ ਜੀ ਬਹੁਤ ਵਧੀਆ ਜੀ ਚੜ੍ਹਦੀ ਕਲਾ ਤੁਹਾਡੀ ਤਬਲ ਭਾਜੀ ਤੁਹਾਡੇ ਮਾਤਾ ਜੀ ਸੰਗਤਾਰ ਬਾਈ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਸੀਂ ਕਾਮਨਾ ਕਰਦੇ ਹਾਂ ਉਹ ਜਿਵੇਂ ਮਸ਼ਹੂਰੀ ਆਉਂਦੀ ਹੁੰਦੀ ਨਾ ਤੇ ਨਾਮ ਹੀ ਕਾਫੀ ਹੈ ਤੇ ਜਦੋਂ ਤੁਹਾਡਾ ਨਾਂ ਆ ਜਾਂਦਾ ਤੇ ਗੀਤਾਂ ਦੀ ਸੂਚੀ ਆਪੋ ਆਪ ਜਿਹੜੀ ਉਹ ਚੇਤੇ ਦੇ ਵਿੱਚ ਘੁੰਮਣ ਲੱਗ ਪੈਂਦੀ ਹੈ ਤੁਹਾਡੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ ਬਹੁਤ ਬਹੁਤ ਦਿਲ ਤੋਂ ਧੰਨਵਾਦ ਟਾਣਾ ਸਾਹਿਬ ਤੇ ਜਿਹੜੇ ਅੱਜ ਵੇਲੇ ਸਰੋਤੇ ਸਾਡੇ ਨਾਲ ਜੁੜੇ ਹੋਏ ਨਾ ਉਹਨਾਂ ਦੀ ਇਹ ਸਾਰੀ ਕਾਮਨਾ ਕਰਦੇ ਹਾਂ ਕਿ ਉਹ ਜਿਹੜੇ ਜਿਹੜੇ ਵੀ ਕੰਮਾਂ ਕਾਰਾਂ 'ਚ ਬਾਹਰ ਅੰਦਰ ਜਾਣਾ ਪੈਂਦਾ ਤੇ ਘਰ ਬਜ਼ੁਰਗ ਹੁੰਦੇ ਆ ਜਿੱਦਾਂ ਤੁਸੀਂ ਮਾਤਾ ਜੀ ਦਾ ਸਾਡੇ ਜ਼ਿਕਰ ਕੀਤਾ ਤੁਹਾਡੇ ਮਾਤਾ ਜੀ ਦਾ ਮੈਂ ਪਹਿਲਾਂ ਪੁੱਛ ਕੇ ਹਟਿਆ ਤੁਹਾਨੂੰ ਤੇ ਇਹ ਨਾ ਬਹੁਤ ਅੱਜ ਕੱਲ੍ਹ ਐਸਾ ਸਮਾਂ ਆ ਗਿਆ ਕਿ ਅਸੀਂ ਇਸ ਜ਼ਿੰਦਗੀ 'ਚ ਦੇਖਣਾ ਹੋਊਗਾ ਇਹ ਸਦੀਆਂ 'ਚ ਕਿਤੇ ਪਹਿਲਾਂ ਆਇਆ ਹੋਊਗਾ ਕੋਈ ਰੈਕਡ 'ਚ ਤਾਂ ਹੈ ਨਹੀਂ ਇੱਦਾਂ ਦਾ ਬਿਲਕੁਲ ਤੇ ਸਾਰਿਆਂ ਲਈ ਕਾਮਨਾ ਕਰਦੇ ਹਾਂ ਕਿ ਬਚਾਏ ਰਹੇ ਜੀ ਸਾਰਿਆਂ ਦਾ ਬਿਲਕੁਲ ਤੁਹਾਡੀ ਸਹੀ ਗੱਲ ਹੈ ਵੀ ਜਿਸ ਤਰੀਕੇ ਦੇ ਨਾਲ ਸੰਗੀਤ ਜਗਤ ਨੂੰ ਵੀ ਝਟਕਾ ਲੱਗਾ ਕੁੱਲ ਦੁਨੀਆ ਨੂੰ ਹਰ ਕਾਰੋਬਾਰ ਨੂੰ ਕੋਈ ਆਮ ਹੋਵੇ ਖਾਸ ਹੋਵੇ ਵੱਡਾ ਹੋਵੇ ਛੋਟਾ ਹੋਵੇ ਹਰ ਕੋਈ ਝੰਬਿਆ ਗਿਆ ਤੇ ਤੁਸੀਂ ਕੀ ਅਨੁਭਵ ਕੀਤਾ ਜੀ ਇਸ ਦੌਰ ਦੇ ਵਿੱਚ ਕਿਉਂਕਿ ਆ ਸ਼ੋ ਆ ਜਿਹੜੇ ਉਹ ਕਲਾਕਾਰਾਂ ਦੇ ਰੁਕ ਗਏ ਥੰਮ ਗਿਆ ਵੇਲਾ ਇੱਕ ਵਾਰੀ ਫਿਰ ਉਸ ਵਿਹਲੇ ਸਮੇਂ ਦੇ ਵਿੱਚ ਕੋਈ ਨਵੀਆਂ ਤਰਜ਼ਾਂ ਕੋਈ ਨਵੇਂ ਗੀਤ ਕੋਈ ਹੋਰ ਨਵਾਂ ਕੁਝ ਉਲੀਕਿਆ ਹੋਵੇ ਹਾਂਜੀ ਪਹਿਲੀ ਗੱਲ ਤਾਂ ਟਹਿਣਾ ਸਾਹਿਬ ਜਿਹੜਾ ਸਾਡਾ ਕੰਮ ਆ ਨਾ ਗਾਉਣ ਵਜਾਉਣ ਦਾ ਸੰਗੀਤ ਦਾ ਜੀ ਇੰਟਰਟੇਨਮੈਂਟ ਬਿਜ਼ਨਸ ਜਿਹੜਾ ਆ ਜਦੋਂ ਕੋਈ ਵੀ ਨਾ ਮਾੜੀ ਘਟਨਾ ਵਾਪਰਦੀ ਆ ਚਾਹੇ ਕੋਈ ਲੜਾਈ ਲੱਗ ਜਾਵੇ ਕੋਈ ਕੋਈ ਡਿਪਰੈਸ਼ਨ ਦੁਆ ਆ ਜਾਵੇ ਜਾਣੀ ਕਿ ਲੋਕਾਂ ਚ ਤੇ ਬਿਮਾਰੀ ਆ ਜਾਵੇ ਕੋਈ ਜਾਂ ਉੱਦਾਂ ਜਿਹੜਾ ਆਪਣੀ ਇਕੋਨਮੀ ਆ ਉਹ ਥੱਲੇ ਚੱਲ ਜਾਵੇ ਇਹਦਾ ਇੰਟਰਟੇਨਮੈਂਟ ਬਿਜ਼ਨਸ ਆ ਇਹ ਸਭ ਤੋਂ ਪਹਿਲਾਂ ਹਿੱਟ ਹੁੰਦਾ ਹੈ ਬਿਲਕੁਲ ਸਹੀ ਤੇ ਜਦੋਂ ਤੇ ਜਦੋਂ ਸਾਰਾ ਕੁਝ ਠੀਕ ਹੋ ਜਾਂਦਾ ਇਹ ਸਭ ਤੋਂ ਬਾਅਦ ਚੱਲਦਾ ਤੇ ਸੋ ਇਸ ਕਰਕੇ ਜਿਹੜਾ ਸਾਡਾ ਕੰਮ ਆ ਉਹ ਸਭ ਤੋਂ ਜ਼ਿਆਦਾ ਹਿੱਟ ਹੋਇਆ ਤੇ ਮੈਂ ਜ਼ਿਆਦਾ ਦੁਆਵਾਂ ਕਰਦਾ ਵੀ ਛੇਤੀ ਚੱਲੇ ਜਿਹੜੇ ਨਵੇਂ ਸਿੰਗਰ ਆ ਜਿਹਨਾਂ ਨੇ ਸ਼ੁਰੂਆਤ ਕੀਤੀ ਸੀਗੀ ਤੇ ਉਹਨਾਂ ਦੇ ਬੜੇ ਕੀਮਤੀ ਵਰੇ ਜਿਹੜੇ ਬੜਾ ਕੀਮਤੀ ਸਮਾਂ ਜਿਹੜਾ ਉਹਨਾਂ ਦਾ ਉਹ ਜ਼ਾਇਆ ਜਾ ਰਿਹਾ ਤੇ ਇੱਕ ਇਨਵੈਸਟਮੈਂਟ ਕਹਿਣਾ ਸਭ ਬਹੁਤ ਜ਼ਿਆਦਾ ਹੋ ਗਈ ਹੈ ਇਸ ਵੇਲੇ ਤਾਂ ਜਿੱਦਾਂ ਰੱਖ ਲੈਣਾ ਸੌਖਾ ਸਸਤਾ ਆ ਤੇ ਗੀਤ ਕਰਨਾ ਮਹਿੰਗਾ ਆ ਅੱਜ ਕੱਲ੍ਹ ਜ਼ਮਾਨਾ ਇਹ ਹੋ ਗਿਆ ਬਿਲਕੁਲ ਸਹੀ ਤੇ ਜਦੋਂ ਨਵੇਂ ਸਿੰਗਰ ਨੇ ਕਿਸੇ ਨੇ ਪੈਸੇ ਵਿਚਾਰੇ ਨੇ ਲਾਏ ਹੁੰਦੇ ਆ ਜਾਂ ਕਿਸੇ ਤੋਂ ਲਵਾਏ ਹੁੰਦੇ ਆ ਤੇ ਮੁੜ ਕੇ ਕੰਮ ਮਿਲੇ ਨਾ ਤੇ ਉਹ ਬਹੁਤ ਮੁਸ਼ਕਿਲ ਸਮਾਂ ਆ ਜਾਂਦਾ ਤੇ ਮੈਂ ਇਹੀ ਦੁਆਵਾਂ ਕਰਦਾ ਕਿ ਵਿਚਾਰੇ ਕਰਨ ਤੇ ਦੂਜੀ ਗੱਲ ਸਾਡਾ ਸਾਲ ਬਹੁਤ ਵਧੀਆ ਸੀ ਕਿ ਰੁਝੇਵੇਂ ਤੋਂ ਜਿਹੜੇ ਹੁਣ ਗਾਉਣ ਵਜਾਉਣ ਦਾ ਹੈ ਨੀ ਤੇ ਨਵੀਆਂ ਤਰਜ਼ਾਂ ਨਵੇਂ ਗੀਤ ਕੀ ਕੀਤੇ ਆ ਉਹਦੇ ਵਿੱਚ ਜਿਹੜਾ ਇੱਕ ਆਮ ਬਿਲਕੁਲ ਆਮ ਜਿਹੜਾ ਇਹ ਸੰਗੀਤ ਆ ਨਾ ਇਹ ਹੈਗਾ ਖੁਸ਼ੀ ਦਾ ਕੰਮ ਜੇ ਕੰਮ ਚੱਲਦਾ ਆ ਤਾਂ ਨਵੀਆਂ ਤਰਜ਼ਾਂ ਵੀ ਬਣਦੀਆਂ ਨਵੇਂ ਗੀਤ ਵੀ ਬਣਦੇ ਆ ਜੇ ਹੁਣ ਉਹਦੇ ਕੁਛ ਦਿਸ ਨੀ ਰਿਹਾ ਫਿਰ ਉਹ ਚ ਖੜੋਤ ਵੀ ਆ ਜਾਂਦੀ ਆ ਤੇ
ਤੇ ਦੂਜਾ ਪੱਖ ਇਹ ਆ ਵੀ ਆਪਾਂ ਬਹੁਤ ਵਾਰੀ ਇਸ ਗੱਲ ਤੇ ਜ਼ਿਕਰ ਕੀਤਾ ਤੁਹਾਡਾ ਅੱਜ ਆਪਣੀ ਇੰਟਰਵਿਊ ਛੋਟੀ ਆ ਪਰ ਤੁਸੀਂ ਮੈਨੂੰ ਬਹੁਤ ਵਾਰੀ ਪੁੱਛਿਆ ਕਿ ਫਿਲਮਾਂ 'ਚ ਨਹੀਂ ਤੁਸੀਂ ਗਏ ਕਈ ਵਾਰੀ ਤੁਸੀਂ ਇਹ ਵੀ ਆਫਲਾਈਨ ਕਹਿ ਦਿੰਦੇ ਹੁੰਦੇ ਆ ਵੀ ਚੰਗਾ ਵੀ ਕੀਤਾ ਨਹੀਂ ਗਏ ਤਾਂ ਹਨਾ ਵੀ ਆਪਣੀ ਲਾਈਨ ਤੇ ਲੱਗੇ ਹੋਏ ਆ ਜੀ ਜੀ ਤੇ ਮੇਰਾ ਇਹ ਜਵਾਬ ਹਮੇਸ਼ਾ ਹੀ ਹੁੰਦਾ ਫਿਲਮਾਂ 'ਚ ਜਾਣ ਦਾ ਵੀ ਜਿਹੜਾ ਸੰਗੀਤ ਆ ਨਾ ਇਹ ਸਾਡਾ ਹੀ ਹੋਬੀ ਆ ਸਾਡੀ ਤਪੱਸਿਆ ਆ ਸਾਡਾ ਸ਼ੌਂਕ ਵਾ ਤੇ ਸਾਨੂੰ ਪਰਮਾਤਮਾ ਵੱਲੋਂ ਇਹ ਗੁਣ ਬਖਸ਼ਿਆ ਗਿਆ ਬਿਲਕੁਲ ਸਹੀ ਤੇ ਮੈਂ ਤੁਹਾਨੂੰ ਬਹੁਤ ਵਾਰੀ ਇਹ ਗੱਲ ਦੱਸਦਾ ਹੁੰਦਾ ਕਿ ਜੇ ਅਸੀਂ ਨਾ ਵੀ ਮਸ਼ਹੂਰ ਹੋਈਏ ਨਾ ਵੀ ਸ਼ੋਅ ਕਰਦੇ ਹੋਈਏ ਤਾਂ ਅਸੀਂ ਜ਼ਿਆਦਾ ਗਾਉਣ ਲੱਗ ਪੈਣਾ ਕਿਉਂਕਿ ਸਾਨੂੰ ਇਹਦੇ 'ਚੋਂ ਮਜ਼ਾ ਆਉਂਦਾ ਮੈਨੂੰ ਕਈ ਵਾਰੀ ਕਈ ਲੋਕ ਪੁੱਛਦੇ ਆ ਭਾਜੀ ਰਿਆਜ਼ ਵੀ ਕਰਨਾ ਮੈਂ ਕਿਹਾ ਤੂੰ ਪੈਂਦੇ ਤੇ ਬਹੁਤ ਜ਼ੋਰ ਦਿੰਦਾ ਪੈਂਦਾ ਦਾ ਮਤਲਬ ਹੁੰਦਾ ਵੀ ਤੇਰੀ ਮਜ਼ਬੂਰੀ ਆ ਹਨਾ ਤੇ ਮੈਂ ਕਿਹਾ ਫਿਰ ਪੈਂਦਾ ਨੀ ਇੱਕ ਆਪਣੇ ਆਪ ਹੁੰਦਾ ਚਾਰ ਸਾਡਾ ਜੀ ਕਰਦਾ ਹਨਾ ਕਿ ਮੈਂ ਬਸ ਯਾਰ ਜੇ ਕਿਸੇ ਦਿਨ ਨਹੀਂ ਗਾਇਆ ਹੁੰਦਾ ਤੁਸੀਂ ਹੈਰਾਨ ਹੋਣਾ ਸਾਡੇ ਦਿੱਲਾ ਜਿਹੜਾ ਮੇਰਾ ਭਰਾ ਆ 24 ਘੰਟੇ ਮੇਰੇ ਨਾਲ ਰਹਿਣ ਵਾਲਾ ਉਹਦਾ ਬ੍ਰਦਰ ਨਾ ਜੋਤੀ ਸੰਘਾ ਇੱਥੇ ਕੈਨੇਡਾ ਰਹਿੰਦੇ ਆ ਜੀ ਅੱਛਾ ਜੀ ਤੇ ਉਹਨਾਂ ਨੇ ਇੰਡੀਆ ਤੋਂ ਹਾਰਮੋਨੀਅਮ ਜਿਹੜੇ ਆ ਉਹਨਾਂ ਦੀ ਨਾ ਇੱਕ ਸ਼ਿਪਮੈਂਟ ਮੰਗਵਾਈ ਸੀ ਮੈਂ ਪਰਸਨਲ ਗੱਲ ਇੱਕ ਲੱਗਾ ਦੱਸਣ ਹਨਾ ਤੇ ਉਹਨਾਂ ਨੇ ਮੰਗਾਈ ਸੀਗੀ ਤੇ ਜਿਹੜੇ ਆਹ ਬੱਚੇ ਸਿੱਖ ਰਹੇ ਆ ਉਹਨਾਂ ਲਈ ਹਨਾ ਜੀ ਤੇ ਉਹ ਆਉਣੇ ਤਾਂ ਸੀਗੇ ਉਹਨੇ ਮੇਰੇ ਨਾਲ ਗੱਲ ਕਰ ਲਈ ਮੈਂ ਕਿਹਾ ਜੋਤੀ ਯਾਰ ਇੱਕ ਆਹ ਵਾਜਾ ਹੁੰਦਾ ਇੱਕ ਆਹ ਜਿਹੜੇ ਵਧੀਆ ਮੇਰੇ ਪਸੰਦ ਦੇ ਆ ਉਹ ਬੱਚਿਆਂ ਵਾਲੇ ਨੀ ਜਿਹੜੇ ਮੇਰੇ ਉੱਪਰਲੇ ਗ੍ਰੇਡ ਦੇ ਵਾਜੇ ਆ ਮੈਂ ਕਿਹਾ ਯਾਰ ਉਹ ਹਾਰਮੋਨੀਅਮ ਨਾ ਮੈਨੂੰ 3 ਮੰਗਾ ਕੇ ਦੇ ਉਹ ਕਹਿੰਦਾ ਕੀ ਗੱਲ ਉਹ ਮੈਂ ਕਿਹਾ ਮੇਰੇ ਕੋਲ ਘਰ ਇੱਕ ਵਾਜਾ ਆ ਤੇ ਮੈਂ ਹੁਣ ਇੱਕ ਬੈਡਰੂਮ 'ਚ ਰੱਖਣਾ ਇੱਕ ਆਪਣੇ ਲਿਵਿੰਗ ਰੂਮ 'ਚ ਜਿੱਥੇ ਗਾਉਣਾ ਹੁੰਦਾ ਉੱਥੇ ਰੱਖਣਾ ਇੱਕ ਸਟੂਡੀਓ 'ਚ ਰੱਖਣਾ ਹਨਾ ਪੁਰਾਣੇ ਨੂੰ ਹੁਣ ਰਿਟਾਇਰ ਕਰ ਦੇਣਾ ਹੁਣ ਜਦੋਂ ਘਰਦੇ ਜੇ ਕੋਈ ਫਿਲਮ ਵੀ ਦੇਖਦੇ ਹੁਣ ਮੈਂ ਜੇ ਕਹਿੰਦਾ ਉਹਨਾਂ ਆਵਾਜ਼ ਹੌਲੀ ਕਰ ਲਓ ਜਾਂ ਮੈਂ ਹੌਲੀ ਕਰ ਲੈਂਦਾ ਮੈਂ ਟੀਵੀ ਦੇਖੀ ਜਾਂਦਾ ਨਾਲ ਵਾਜਾ ਵਜਾਈ ਜਾਂਦਾ ਜਦ ਕੋਈ ਹੋਰ ਥੱਲੇ ਮਾਂ ਹੋ ਜਾਂਦਾ ਮੈਂ ਆਪਣੇ ਬੈਡਰੂਮ 'ਚ ਚਲ ਜਾਂਦਾ ਮੈਂ ਉੱਥੇ ਚਲ ਜਾਂਦਾ ਸੋ ਜਦੋਂ ਤੁਸੀਂ ਹੁਣ ਮੈਨੂੰ ਫੋਨ ਕੀਤਾ ਮੈਂ ਇੰਟਰਨੈਟ ਤੇ ਕੁਛ ਪੜ੍ਹਦਾ ਸੀ ਪਰ ਮੈਂ ਆਪਣੇ ਫੋਨ ਤੇ ਤਾਨਪੁਰਾ ਲਾ ਕੇ ਨਾਲ ਜਿਹੜਾ ਸਾਹ ਦਾ ਰਿਆਜ਼ ਨੀ ਹੁੰਦਾ ਸਿੱਧਾ ਆਪਾਂ ਕਰਦੇ ਆਵਾਜ਼ ਲਾਉਂਦੇ ਹਾਂ ਨਾਲ ਮੈਂ ਉਹ ਲਾਈ ਜਾਂਦਾ ਸੀ ਸੋ ਮੈਂ ਇਹ ਆਪਣੀ ਪਰਸਨਲ ਗੱਲ ਕਰਦਾ ਕਮਲ ਹੀਰ ਦੀ ਸੰਗਤਾਰ ਦੀ ਕਿ ਰੁਝੇਵੇਂ ਭਰੇ ਸਮੇਂ 'ਚ ਅਸੀਂ ਜ਼ਿਆਦਾ ਮਿਹਨਤ ਕੀਤੀ ਆ ਗਾਇਕੀ ਦੀ ਜਦੋਂ ਦੁਬਾਰਾ ਸਾਰਾ ਕੁਛ ਖੁੱਲੂਗਾ ਤੇ ਲੋਕਾਂ ਨੇ ਬਹੁਤ ਸਾਨੂੰ ਪਹਿਲਾਂ ਪਸੰਦ ਕੀਤਾ ਪਰ ਉਹਨਾਂ ਨੂੰ ਹੋਰ ਵਧੀਆ ਆਵਾਜ਼ ਲੱਗੂਗੀ ਹੋਰ ਵੰਝੀ ਹੋਈ ਆਵਾਜ਼ ਲੱਗੂਗੀ ਉਹ ਵੱਖਰੀ ਗੱਲ ਆ ਕਿ ਅੱਜ ਕੱਲ੍ਹ ਚੰਗੀ ਆਵਾਜ਼ ਦਾ ਫਰਕ ਜਾਂ ਮਿਹਨਤ ਕੀਤੀ ਦਾ ਫਰਕ ਇਹ ਆਮ ਸਰੋਤਾਂ ਨੀ ਸਮਝ ਰਿਹਾ ਇਹ ਤਾਂ ਤੁਹਾਨੂੰ ਪਤਾ ਹੀ ਆ ਕੀ ਮਾਹੌਲ ਚੱਲ ਰਿਹਾ ਗਾਇਕੀ ਦਾ ਪਰ ਇੱਕ ਆਪਣੇ ਮਨ ਦੀ ਇੱਛਾ ਹੁੰਦੀ ਨਾ ਮਨ ਦੀ ਤਮੰਨਾ ਕਿ ਮੈਂ ਯਾਰ ਆਹ ਪ੍ਰੋਗਰੈਸ ਕੀਤੀ ਆ ਸੋ ਇਹ ਜਿਹੜਾ ਵਿਹਲਾ ਸਮਾਂ ਆ ਚੋਹਾਂ ਤੋਂ ਅਸੀਂ ਇਸ ਪਾਸੇ ਲਗਾ ਰਹੇ ਹਾਂ ਤੇ ਬਾਕੀ ਪਰਿਵਾਰ ਨੂੰ ਰਾਜਮਾਂ ਸਮਾਂ ਦੇ ਰਹੇ ਹਾਂ ਜੀ ਤੇ ਲੋਕ ਅੱਜ ਕੱਲ੍ਹ ਜਿਹੜਾ ਘਰ 'ਚ ਰਹੇ ਲੋਕ ਪਰਿਵਾਰਾਂ ਦੇ ਬਹੁਤ ਨੇੜੇ ਆਏ ਆ ਕਹਿਣਾ ਸਾਹਿਬ ਬਿਲਕੁਲ ਸਹੀ ਇੱਕ ਦੂਜੇ ਨੂੰ ਸਮਝਣ ਦਾ ਮੌਕਾ ਮਿਲਿਆ ਕਈ ਗੱਲਾਂ ਪਤਾ ਹੀ ਨਹੀਂ ਸੀ ਲੋਕਾਂ ਨੂੰ ਘਰ ਵਾਲੀ ਦਾ ਕੀ ਘਰ 'ਚ ਯੋਗਦਾਨ ਵਾ ਉਹ ਕਿੰਨੀ ਕੁ ਮਿਹਨਤ ਕਰਦੀ ਆ ਉਹਦਾ ਕਿੰਨਾ ਰੁਝੇਵੇ ਆ ਉਹ ਇਹੀ ਦੱਸਦੇ ਆ ਤੇ ਮੈਂ ਮਰਦਾ ਤੁਹਾਡੇ ਲਈ ਮੈਂ ਸਾਰੀ ਦਿਹਾੜੀ ਲੱਗਾ ਰਹਿੰਦਾ ਬਸ ਮੈਂ ਆਪਣੀ ਜ਼ਿੰਦਗੀ ਖਰਾਬ ਕਰ ਲਈ ਤੁਹਾਡੇ ਲਈ ਕਮਾ ਕਮਾ ਕੇ ਹੁਣ ਘਰ ਬੈਠ ਕੇ ਪਤਾ ਲੱਗਦਾ ਤੇ ਉਹਨਾਂ ਦੀ ਜ਼ਿੰਦਗੀ ਸਾਡੇ ਨਾਲੋਂ ਵੀ ਕਿੰਨੀ ਮੁਸ਼ਕਲ ਆ ਹਨਾ ਤੇ ਸੋ ਏਦਾਂ ਦੀਆਂ ਬਹੁਤ ਕੁਝ ਸਿਖਾ ਗਿਆ ਜੀ ਇਹ ਜਿਹੜਾ ਸਮਾਂ ਆ ਵਾਰਾ ਸਾਹਿਬ 25 ਵਰੇ ਤੋਂ ਉੱਤੇ ਦਾ ਸਮਾਂ ਹੋ ਗਿਆ ਤੁਹਾਨੂੰ ਗਾਇਕੀ ਦੇ ਖੇਤਰ ਵਿੱਚ ਸਰਗਰਮੀ ਨਾਲ ਵਿਚਰਦੇ ਆ ਉਹਦੀਆਂ ਮੁਬਾਰਕਾਂ ਵੀ ਮੈਨੂੰ ਪਤਾ ਵੀ ਕੁਝ ਸਮਾਂ ਪਹਿਲਾਂ ਹੀ ਉਹ ਵੇਲਾ ਨਿਕਲਿਆ ਹੱਲੂਵਾਲ ਤੋਂ ਚੱਲ ਕੇ ਅੰਤਰਰਾਸ਼ਟਰੀ ਪੱਧਰ ਤੱਕ ਤੁਸੀਂ ਆਪਣੀ ਸੁਹਿਰਦ ਸੋਚ ਦੇ ਨਾਲ ਤੁਸੀਂ ਆਪਣੀ ਬੁੱਧੀ ਦੇ ਨਾਲ ਤੁਸੀਂ ਆਪਣੀ ਸੰਵੇਦਨਸ਼ੀਲਤਾ ਦੇ ਨਾਲ ਤੁਸੀਂ ਆਪਣੀ ਕਲਾ ਦੇ ਨਾਲ ਲੋਕਾਂ ਨੇ ਦਿਲ ਜਿੱਤੇ ਆ 3 ਪੀੜ੍ਹੀਆਂ ਦੇ ਗਾਇਕ ਤੁਸੀਂ ਆ ਅਜੇ ਬਹੁਤ ਲੰਮੀ ਤੁਹਾਡੀ ਉਮਰ ਹੋਵੇ ਇਹਦੀ ਅਸੀਂ ਕਾਮਨਾ ਕਰਦੇ ਹਾਂ ਤੁਸੀਂ ਇਵੇਂ ਹੀ ਨਿੱਠ ਕੇ ਚੰਗਾ ਗਾਉਂਦੇ ਰਹੋ ਪਰ ਜਦੋਂ ਪਿਛਲ ਖੁਰੀ ਝਾਕ ਮਾਰਦੇ ਕੀ ਕੁਝ ਚੇਤੇ ਦੇ ਵਿੱਚ ਚੱਲਦਾ ਜੀ ਮੈਂ ਸਭ ਤੋਂ ਬਹੁਤ ਸੋਹਣਾ ਸਵਾਲ ਆ ਤੁਹਾਡਾ ਮੈਂ ਆਪਣੇ ਅੰਦਰ ਝਾਤੀ ਮਾਰਾਂ ਮੈਨੂੰ ਨਾ ਪਛਤਾਵਾ ਨੀ ਕੋਈ ਵੀ ਸਭ ਤੋਂ ਵੱਡੀ ਗੱਲ ਇੱਕ ਡਾਕਟਰ ਸਾਹਿਬ ਦੀ ਲਾਈਨ ਆ ਉਹਨਾਂ ਨੇ ਜਾਣੀ ਕਿ ਉਹ ਕਹਿੰਦੇ ਵੀ ਬੀਤੇ ਦੇ ਪਛਤਾਵੇ ਜੀ ਜਿਹੜਾ ਹੁਣ ਵਾ ਚੱਲ ਰਿਹਾ ਵਰਤਮਾਨ ਇਹਦੇ ਵਿੱਚ ਜ਼ਿੰਦਗੀ ਦਾ ਭਾਰ ਚੱਕਣਾ ਜਿਹੜਾ ਤੇ ਤੀਜਾ ਸੰਤਾਨ ਦਾ ਦੁੱਖ ਜਿਹੜਾ ਇਹ 3 ਚੀਜ਼ਾਂ ਸਭ ਤੋਂ ਵੱਡੀਆਂ ਬੰਦੇ ਤੇ ਬੋਝ ਬਣਦੀਆਂ ਹਨਾ ਸੋ ਜਿਹੜਾ ਵਰਤਮਾਨ ਆ ਉਹ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕਾ ਕਿ ਕਿੰਨਾ ਵਧੀਆ ਬੀਤ ਰਿਹਾ ਪਰਮਾਤਮਾ ਦੀ ਬੜੀ ਕਿਰਪਾ ਆ ਤੇ ਬੀਤੇ ਦਾ ਕੋਈ ਪਛਤਾਵਾ ਨਹੀਂ ਹੈਗਾ ਮੈਨੂੰ ਬਹੁਤ
ਸ਼ੁਕਰਾਨਾ ਪਰਮਾਤਮਾ ਦਾ ਜੋ ਜੋ ਕੁਛ ਚਾਹਿਆ ਉਹ ਮਿਲਿਆ। ਇਸ ਵਿੱਚ ਕੋਈ ਪਰਮਾਤਮਾ ਨੇ ਲੁਕੋ ਕੇ ਨੀ ਕੁਛ ਵੀ ਰੱਖਿਆ। ਸੋ ਜਿਹੜਾ ਸਮਾਂ ਆ ਉਹ ਇੱਕ ਦਿਨ ਨਾ ਮੇਰੀ 5-7 ਸਾਲ ਹੋ ਗਿਆ, ਇੱਕ ਨਾ ਇੰਟਰਵਿਊ ਇੱਥੇ ਕੀਤੀ ਟੀਵੀ ਤੇ ਕਿਸੇ ਸੱਜਣਾ ਨੇ ਜੀ, ਤੇ ਉਹਨਾਂ ਨੇ ਨਾ ਮੈਨੂੰ ਸੋਫੇ ਤੇ ਬਿਠਾ ਕੇ ਕਹਿੰਦੇ ਵਾਰ ਸਾਹਿਬ ਇੱਕ ਵਾਰੀ ਆਪਣੇ ਸਕਰੀਨ ਵੱਲ ਨੂੰ ਦੇਖੋ ਜੀ, ਟੀਵੀ ਦੇ ਸਕਰੀਨ ਵੱਲ। ਉਹਨਾਂ ਨੇ ਨਾ ਪਹਿਲਾਂ ਦੁਨੀਆਂ ਮੇਲੇ ਜਾਂਦੀ ਆ ਗਾਣਾ ਲਗਾ ਤਾ, ਫਿਰ ਉਹਨਾਂ ਨੇ ਸੱਜਰੇ ਕਿਲੇ ਮੁਕਲਾਵੇ ਲਾ ਤਾ, ਫਿਰ ਰੁੱਤੀ ਪਈ ਨੂੰ ਰਿਚੀਆਂ ਲਾ ਤਾ, ਫਿਰ ਜਿਗਰੇ ਲਾ ਦਿੱਤਾ। ਉਹਨਾਂ ਨੇ ਮੇਰੇ 25 ਸਾਲ ਦਾ ਜਿਹੜਾ ਸੀਗਾ ਸਫ਼ਰ, ਉਹ ਜਿੱਦਾਂ 4-3 2-3 ਮਿੰਟ ਤੇ ਥੋੜੇ ਥੋੜੇ ਗਾਣੇ ਲਾ ਦਿੱਤਾ। ਉਹਨਾਂ ਨੇ ਪਹਿਲਾਂ ਹੀ ਸਵਾਲ ਮੈਨੂੰ ਟਹਿਣਾ ਸਾਹਿਬ ਇਹ ਕੀਤਾ, ਉਹ ਕਹਿੰਦੇ ਵੀ ਕੀ ਮਹਿਸੂਸ ਹੋਇਆ ਤੁਹਾਨੂੰ ਇਹ ਸਾਰੇ ਗਾਣੇ ਦੇਖ ਕੇ? ਅੱਛਾ, ਤੇ ਮੇਰੇ ਸਹਿਜ ਸਵਾਲ ਜਵਾਬ ਨਿਕਲਿਆ। ਮੈਂ ਕਿਹਾ ਮੈਨੂੰ ਇੱਦਾਂ ਲੱਗਿਆ ਆਹ ਸਾਰਾ ਹੀ ਸਮਾਂ ਵੀ ਮੈਂ ਇੱਕ ਦਿਨ ਚ ਹੀ ਇਹ ਸਾਰੇ ਗਾਣੇ ਗਾ ਦਿੱਤੇ। ਵਾਹ, ਇੰਨਾ ਵਧੀਆ ਸਮਾਂ ਬੀਤਿਆ ਜੀ। ਜਿਹੜਾ ਮਾੜਾ ਸਮਾਂ ਹੁੰਦਾ ਟਹਿਣਾ ਸਾਹਿਬ ਉਹ ਬੀਤਦਾ ਨੀ ਹੈ, ਜਿਹੜਾ ਖੁਸ਼ੀ ਦਾ ਆ। ਖੁਸ਼ੀ ਦੀ ਡੈਫੀਨੇਸ਼ਨ ਵੀ ਇਹੀ ਆ, ਜਦੋਂ ਸਮਾਂ ਭੱਜਿਆ ਹੀ ਜਾਵੇ ਨਾ, ਰੁਕੇ ਨਾ, ਤੇ ਇਹਦਾ ਮਤਲਬ ਖੁਸ਼ੀ ਚ ਦਿਨ ਨਿਕਲ ਰਹੇ ਆ। ਜਦੋਂ ਸਮਾਂ ਖੜ ਜਾਂਦਾ ਤਾਂ ਇਹਦਾ ਮਤਲਬ ਹੁਣ ਇਸ ਵੇਲੇ ਠੀਕ ਨੀ ਮਾਹੌਲ ਚੱਲ ਰਿਹਾ। ਬਹੁਤ ਖੂਬ। ਤੇ ਵਾਰਾ ਸਾਹਿਬ, ਜਿਵੇਂ ਜਿਵੇਂ ਮੈਂ ਗੱਲਾਂ ਸੁਣਦਾ ਨਾ, ਤੁਹਾਡੇ ਵੱਲੋਂ ਪੜ੍ਹੀਆਂ ਗਈਆਂ ਕਿਤਾਬਾਂ ਤੇ ਤੁਹਾਡੇ ਵੱਲੋਂ ਜੋ ਜੋ ਕੁਝ ਪਾਠ ਕੀਤਾ ਗਿਆ, ਉਹ ਕੱਲਾ ਕੱਲਾ ਤੁਹਾਡੇ ਸ਼ਬਦ ਦੇ ਵਿੱਚੋਂ, ਕੱਲੇ ਕੱਲੇ ਸ਼ਬਦ ਦੇ ਵਿੱਚੋਂ ਝਲਕਦਾ, ਤੇ ਸਾਨੂੰ ਇਸ ਗੱਲ ਦੇ ਉੱਤੇ ਬੜਾ ਮਾਣ ਆ। ਕਿਉਂਕਿ ਮੈਂ ਤੁਹਾਨੂੰ ਜਦੋਂ ਵੀ ਮਿਲਿਆ, ਜਾਂ ਤੁਹਾਡੇ ਹੱਥ ਦੇ ਵਿੱਚ ਕਿਤਾਬ ਹੋਊਗੀ, ਜੇਕਰ ਸੁੱਤੇ ਪਏ ਤਾਂ ਫਿਰ ਸਿਰਹਾਣੇ ਪਈ ਹੋਊਗੀ, ਇਹੋ ਜਿਹੇ ਬਹੁਤ ਘੱਟ ਕਲਾਕਾਰ ਆ। ਤੇ ਕਲਾਕਾਰ ਦੇ ਗੀਤਾਂ ਦੇ ਰਾਹੀਂ ਤੇ ਪੱਤਰਕਾਰ ਤੇ ਸਾਹਿਤਕਾਰ ਦੀਆਂ ਲਿਖਤਾਂ ਦੇ ਰਾਹੀਂ ਤੇ ਪਤਾ ਲੱਗ ਜਾਂਦਾ ਵੀ ਉਹ ਕਿੱਥੋਂ ਹਾਸਲ ਕਰਦਾ ਜਾਂ ਕੁਝ ਹਾਸਲ ਕਰਦਾ ਵੀ ਕਿ ਨਹੀਂ। ਵੈਸੇ ਤਾਂ ਵਾਰਸ ਸਾਹਿਬ, ਹਰ ਬੰਦੇ ਨੂੰ ਇਕੱਲੇ ਬਹਿ ਕੇ ਚਿੰਤਨ ਕਰਨਾ ਚਾਹੀਦਾ, ਸਵੈ ਚਿੰਤਨ, ਵੀ ਮੈਂ ਕੀਤਾ ਹੁਣ ਤੱਕ ਕੀ ਆ। ਪਰ ਮੇਰੀ ਦਿਲੀ ਇੱਛਾ ਵੀ ਕਿਤੇ ਇਕੱਲੀ ਬਹਿ ਕੇ ਸੋਚੀ ਨੀ ਇਹ ਗਾਣਾ ਹੋ ਜਾਏ। ਪਰ ਇਸ ਗਾਣੇ ਨੂੰ ਲਗਾ ਲਿਓ ਇਧਰਲੇ ਪਾਸੇ, ਮੈਂ ਕਿਸੇ ਧਾਰਮਿਕ ਜਗ੍ਹਾ ਤੇ ਗਾਉਂਦਾ ਸੀ, ਮੈਂ ਕਿਹਾ ਆਪਣੀ ਰੂਹ ਵਾਲੇ ਪਾਸੇ ਲਾ ਲਓ, ਫਿਰ ਸੋਚੋ ਮੈਂ ਕੀ ਕੀਤਾ। ਰਹੇ ਦੁੱਖ ਜਰਦੇ ਸਭ ਕੰਡਿਆਂ ਉੱਤੇ ਧਰਦੇ ਰਹੇ, ਹੱਸ ਹੱਸ ਕੇ ਪੀੜਾ ਸਹਿਣੀਆਂ, ਪਰ ਸੀਨ ਕੀਤਾ ਤੇਰੇ ਕਿਤੇ ਕੱਲੀ ਬਹਿ ਕੇ ਸੋਚੀ ਨੀ, ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਕਿਤੇ ਕੱਲੀ ਬਹਿ ਕੇ ਸੋਚੀ ਅਸੀਂ ਕੀ ਨਹੀਂ ਕੀਤਾ ਤੇਰੇ ਲਈ। ਵਾਹ, ਕੀ ਬਾਤ ਆ ਵਾਰਾ ਸਾਹਿਬ। ਮੈਨੂੰ ਨਾ ਕੱਲੀ ਕੱਲੀ ਗੱਲ ਚੇਤਾ, ਵੀ ਜਦੋਂ ਆਪਾਂ ਹੁਣ ਵੀ ਸਫ਼ਰ ਕਰਦੇ ਹਾਂ ਤੇ ਟਰੱਕਾਂ ਦੇ ਡਾਲਿਆਂ ਦੇ ਪਿੱਛੇ, ਟਰਾਲੀਆਂ ਦੇ ਡਾਲਿਆਂ ਦੇ ਪਿੱਛੇ, ਅਸੀਂ ਕੀ ਨਹੀਂ ਕੀਤਾ ਤੇਰੇ ਲਈ, ਇਹ ਲਿਖਿਆ ਹੋਇਆ ਅੱਜ ਵੀ ਨਜ਼ਰੀ ਪੈਂਦਾ। ਇਹ ਗੀਤ ਲੋਕ ਗੀਤ ਬਣ ਗਿਆ। 97 ਸਾਲ ਚ 22 ਸਾਲ ਹੋ ਗਏ ਜੀ ਇਸ ਗਾਣੇ ਨੂੰ ਆਏ। ਹਾਂ, ਪਰ ਅਜੇ ਵੀ ਲੋਕਾਂ ਦੇ ਚੇਤਿਆਂ ਤੇ ਤਾਜ਼ਾ ਪਿਆ। ਬਿਲਕੁਲ ਸਹੀ ਵਾਰ ਸਾਹਿਬ, ਪੰਜਾਬੀ ਵਿਰਸਾ ਜਿਹੜਾ, ਉਹਦੀ ਤਾਂ ਮੇਰਾ ਖਿਆਲ ਆ ਵੀ ਉਹ ਸ਼ਬਦ ਬਾਉਣੇ ਪੈ ਜਾਂਦੇ, ਉਹਦੀ ਸਿਫਤ ਕਰਨੀ ਹੋਵੇ, ਉਹਦੇ ਬਾਰੇ ਕੀ ਕਹੀਏ, ਇਹੋ ਜਿਹੀਆਂ ਤਸ਼ਬੀਹਾਂ, ਇਹੋ ਜਿਹੇ ਅਲੰਕਾਰ ਵਿਸ਼ੇਸ਼ਣ ਮੇਰੇ ਕੋਲ ਤਾਂ ਹੈ ਨਹੀਂ, ਮੇਰੇ ਹੱਥ ਖੜੇ ਇਸ ਮਾਮਲੇ ਦੇ ਵਿੱਚ, ਵੀ ਸੁਥਰੀ ਗਾਇਕੀ, ਕਮਾਲ ਦੇ ਸ਼ੇਅਰ, ਕਮਾਲ ਦਾ ਪੇਸ਼ਕਾਰੀ ਢੰਗ, ਲਾਈਵ ਪੇਸ਼ਕਾਰੀ ਕਰਨੀ, ਇਹ ਤੁਹਾਡੇ ਤੇ ਕੁਝ ਇੱਕ ਹੋਰ ਕਲਾਕਾਰਾਂ ਦੇ ਹਿੱਸੇ ਦੇ ਵਿੱਚ ਹੀ ਆਈ ਆ, ਬਹੁ ਗਿਣਤੀ ਦੇ ਨਹੀਂ। ਪਰ ਹੁਣ ਪੰਜਾਬੀ ਵਿਰਸਾ ਦੀ ਵੀ ਤਿਆਰੀ ਚੱਲ ਰਹੀ ਹੈ ਕਿ ਨਹੀਂ ਅਗਲੇ ਹਿੱਸੇ ਦੀ? ਪੰਜਾਬੀ ਵਿਰਸੇ ਦੀ ਤਿਆਰੀ ਕਹਿਣਾ ਸਵਾਲ ਬਹੁਤ ਵਧੀਆ ਚੱਲ ਰਹੀ ਆ, ਕਿਉਂਕਿ ਸਾਡੇ ਮਿਸ ਬਹੁਤ ਹੋ ਗਏ। ਪਿਛਲੇ ਸਾਲ ਵਾਲਾ ਵੀ ਹੋ ਗਿਆ, ਐਤਕੀ ਦਾ ਵੀ ਹੋ ਗਿਆ। ਪਿਛਲੇ ਸਾਲ ਸਾਡਾ ਜਿਹੜਾ ਸੀ ਉਹ ਇੱਥੇ ਹੋਣਾ ਸੀ ਕੈਨੇਡਾ ਤੇ ਅਮਰੀਕਾ ਦੇ ਵਿੱਚ, ਕਿਉਂਕਿ ਮਾਰਚ ਵਿੱਚ ਹੀ ਇਹ ਬਿਮਾਰੀ ਦਾ ਪ੍ਰਕੋਪ ਸ਼ੁਰੂ ਹੋ ਗਿਆ। ਸੋ ਪਿਛਲਾ ਟੂਰ ਵੀ ਕੈਂਸਲ ਹੋ ਗਿਆ, ਤੇ ਐਤਕੀ ਸੀ ਆਸਟ੍ਰੇਲੀਆ ਨਿਊਜ਼ੀਲੈਂਡ ਜਾਣਾ ਸੀ, ਉਹ ਵੀ ਕੈਂਸਲ ਹੋ ਗਿਆ। ਪਰ ਜਿੱਦਾਂ ਆਸ ਨਹੀਂ ਛੱਡਣੀ ਚਾਹੀਦੀ, ਸਾਡੇ ਆਸਟ੍ਰੇਲੀਆ ਵਾਲੇ ਜਿਹੜੇ ਨੌਜਵਾਨ ਆ ਸਾਡੇ ਸ਼ੋਅ ਕਰਾਉਣ ਵਾਲੇ, ਉਹ ਅਜੇ ਵੀ ਆਸ ਰੱਖਦੇ ਆ ਕਿ ਸ਼ਾਇਦ 7-9 ਅਕਤੂਬਰ ਵਿੱਚ ਆਸਟ੍ਰੇਲੀਆ ਹੋ ਜਾਵੇ ਟੂਰ, ਹੈ ਨਾ। ਪਰ ਕੋਈ ਉਹਦੀ ਫਿਜ਼ੀਕਲ ਤਿਆਰੀ ਤਾਂ ਨਹੀਂ ਹੈਗੀ ਕਿ ਅਸੀਂ ਹਾਲ ਬੁੱਕ ਕਰ ਲਏ ਜਾਂ ਅਸੀਂ ਕੋਈ ਐਡ ਸ਼ੁਰੂ ਕਰ ਦਿੱਤੀ, ਪਰ ਜੋ ਕੁਛ ਉਹਦੇ ਵਿੱਚ ਗਾਣਾ ਆ ਉਹ ਜ਼ਰੂਰ ਤਿਆਰ ਕਰੀ ਬੈਠੇ ਹਾਂ। ਇੱਕ ਵਾਰੀ ਨਾ ਉਹ ਸਾਡੇ ਦੋਸਤ ਨੀ ਹੈ ਰੇਸ਼ਮ ਸੁੰਦਰ, ਤੁਸੀਂ ਬੜੇ ਉਹਨਾਂ ਦੀ ਫੈਨ, ਉਹਦਾ ਕਾਪੀ ਖੋਲ ਖੋਲ ਕੇ ਗਾਣੇ ਗਾਈ ਜਾਣ, ਹੈ ਨਾ। ਮੈਂ ਕਿਹਾ ਬਈ ਹੋਰ ਤੁਹਾਡੀਆਂ 4 ਟੇਪਾਂ ਗਈਆਂ, ਗਾਣੇ ਤਾਂ ਚੇਤੇ ਕਰ ਲਓ, ਤੁਸੀਂ ਸਟੇਜ ਤੇ ਕਿੱਦਾਂ ਜਾਓਗੇ? ਕਹਿੰਦਾ ਕੋਈ ਨੀ, ਸ਼ੋਅ ਕਰਾਉਣ ਤੇ ਗਾਣੇ ਵੀ ਚੇਤੇ ਕਰ ਲਾਂਗੇ। ਬਿਲਕੁਲ, ਸੋ ਉਹ ਗੱਲ
ਅਸੀਂ ਕੱਲ ਇਸ ਮੂਡ ਦੇ ਵਿੱਚ ਚਲੋ ਵਿਰਸਾ ਆ ਜਾਊਗਾ, ਬੁਕਿੰਗ ਹੋ ਜਾਊਗੀ ਤਾਂ ਗਾਣੇ ਤਿਆਰ ਕਰ ਲਾਂਗੇ। ਅਸੀਂ ਗਾਣੇ ਤਿਆਰ ਕਰੀ ਬੈਠੇ ਹਾਂ, ਗੱਲਾਂ ਤਿਆਰ ਕਰੀ ਬੈਠੇ ਹਾਂ, ਮਿਊਜ਼ਿਕ ਤਿਆਰ ਕਰੀ ਬੈਠੇ ਹਾਂ। ਸੋ ਨਵੇਂ ਉਹਦੇ ਵਿੱਚ ਨਵਾਂ ਬਹੁਤ ਕੁਛ ਪੇਸ਼ ਕਰਾਂਗੇ, ਜੇ ਹੋਇਆ ਨਹੀਂ ਤਾਂ ਅਗਲੇ ਸਾਲ ਸਹੀ ਤਾਂ। ਵੈਸੇ ਤਾਂ ਮਾਰਾ ਸਾਹਿਬ, ਜੇਕਰ ਤੁਹਾਡੇ ਕੁੱਲ ਗਾਇਕੀ ਦੇ ਸਫ਼ਰ ਦੇ ਬਾਰੇ ਗਿਆਨ ਹਾਸਲ ਕਰਨਾ ਹੋਵੇ ਨਾ, ਤਾਂ ਮੇਰਾ ਇਹ ਇੱਕ ਮੋਟਾ ਜਿਹਾ ਅੰਦਾਜ਼ਾ ਵੀ ਘੱਟੋ ਘੱਟ 15-18 ਘੰਟੇ ਦੀ ਮੁਲਾਕਾਤ ਚਾਹੀਦੀ ਹੈ, ਜਿਹੜੀ ਕਿ 15-17 ਮਿੰਟ ਦੇ ਵਿੱਚ ਤੁਹਾਡੀ ਗੱਲ ਇੱਕ ਵੀ ਮੁਕੰਮਲ ਨਹੀਂ ਹੋ ਸਕਦੀ, ਕਿਉਂਕਿ ਤੁਹਾਡਾ 25 ਸਾਲ ਤੋਂ ਵੱਧ ਦਾ ਤਾਂ ਗਾਇਕੀ ਸਫ਼ਰ ਹੀ ਹੋ ਚੱਲਿਆ। ਇਹਦੇ ਵਿੱਚ ਸੈਂਕੜੇ ਗਾਣੇ ਇਹੋ ਜਿਹੜੇ ਲੋਕਾਂ ਦੇ ਚੇਤੇ ਦੇ ਵਿੱਚ ਵਸੇ ਹੋਏ ਆ। ਤੇ ਅਗਲੀ ਗੱਲ ਇਹ ਹੈਗੀ ਆ ਜੀ ਕਿ ਜਦੋਂ ਅੱਜ ਕੱਲ੍ਹ ਅਜੀਬ ਜੀ ਗਾਇਕੀ ਦਾ ਦੌਰ ਆ, ਅੱਜ ਕੱਲ੍ਹ ਹਥਿਆਰ ਤੋਂ ਬਿਨਾਂ ਤਾਂ ਇਉਂ ਸਮਝਿਆ ਜਾਂਦਾ ਨਵੇਂ ਪੂਰ ਦੇ ਕੁਝ ਕਲਾਕਾਰਾਂ ਦੇ ਵੱਲੋਂ ਵੀ ਭਾਈ ਗੱਲ ਬਣਦੀ ਹੀ ਨਹੀਂ। ਵੈਸੇ ਤਾਂ ਤੁਹਾਡੇ ਕੋਲੇ ਕੋਈ ਇਹੋ ਜਿਹੇ ਸ਼ਬਦਾਵਲੀ ਲਿਖਣ ਵਾਲਾ ਗੀਤਕਾਰ ਆਉਂਦਾ ਹੀ ਨਹੀਂ ਹੋਣਾ, ਪਰ ਉਹਦਾ ਗਾਹੇ ਬਗਾਹੇ ਕੋਈ ਨਾ ਕੋਈ ਟੱਕਰ ਜਾਂਦਾ ਕਿ ਨਹੀਂ, ਵੀ ਯਾਰ ਐਂ ਵੀ ਕਰ ਦਿੰਦਾ, ਘੋੜਾ ਐਂ ਦੱਬ ਦਿੰਦਾ, ਦਨਾਲੀ ਇਉਂ ਰੱਖਦਾ, ਇਹੋ ਜਿਹਾ ਟੱਕਰ ਜਾਂਦਾ ਕਿ ਨਹੀਂ? ਨਹੀਂ ਟੱਕਰ ਜਾਂਦੇ ਆ ਜੀ, ਕਿਉਂਕਿ ਜਿਹੜਾ ਨਵੇਂ ਨੌਜਵਾਨ ਵਾ ਉਹ, ਕਿਉਂਕਿ ਅਸੀਂ ਤੁਹਾਨੂੰ ਪਤਾ ਆ ਵੀ ਮਿਲ ਲੈਂਦੇ ਆ ਸਾਰਿਆਂ ਨੂੰ ਹੀ, ਹਨਾ, ਤੇ ਫਿਰ ਉਹਦੇ ਵਿੱਚ ਕਈ ਮਿਲ ਜਾਂਦੇ ਆ ਤੇ ਉਹਨੂੰ ਫਿਰ ਸੁਝਾਅ ਦੇਈਦਾ ਵੀ, ਕਿਉਂਕਿ ਸਾਡੀ ਇਹ ਆਦਤ ਆ ਤੁਹਾਨੂੰ ਪਤਾ ਕਿ ਇੱਕਦਮ ਅਗਲੇ ਨੂੰ ਹੁਕਮਾਂ ਜਵਾਬ ਨਹੀਂ ਦੇਈਦਾ ਕਿ ਯਾਰ ਆਹ ਕੀ ਕਰੀ ਜਾਂਦਾ, ਏਦਾਂ ਕਹੀਦਾ ਤੇਰੇ ਗਾਣੇ ਬਹੁਤ ਸੋਹਣੇ ਆ ਗਾਟਾ, ਪਰ ਸਾਡੇ ਕੰਮ ਦੇ ਹੈਗੇ, ਜੇ ਹੋਰ ਬੰਦਾ ਗਾ ਰਿਹਾ ਅਸੀਂ ਤਾਂ ਇਹੀ ਗਾਉਂਦੇ ਹਾਂ ਵੀ ਪਿਸਟਲ ਤਾਂ ਮਿਲਣ ਵਿਚਾਰਿਓ ਜਿਗਰੇ ਨਾ ਮਿਲਦੇ। ਹਾਂ, ਬਹੁਤ ਖੂਬ, ਤੇ ਇਹੀ ਤੁਹਾਡੀ ਪਛਾਣ ਆ ਤੇ ਇਹੀ ਪਛਾਣ ਬਰਕਰਾਰ ਰਵੇ। ਤੇ ਕਮਲ ਹੀਰ ਬਾਈ ਜੀ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਜੀ? ਬਿਲਕੁਲ ਜੀ, ਕਿਰਪਾ ਜੀ, ਸੰਕਾਰ ਬਾਈ ਵੀ ਤੇ ਕਮਲ ਜੀ ਵੀ ਬਹੁਤ ਜ਼ਿਆਦਾ ਵਧੀਆ ਆ ਜੀ, ਬਹੁਤ ਆਪਣੇ ਤਰੱਕੀਆਂ ਕਰ ਰਹੇ ਆ, ਸਿੱਖ ਰਹੇ ਨਵਾਂ ਕੁਛ ਨਾ ਕੁਛ ਰੋਜ਼, ਤੇ ਪਰਮਾਤਮਾ ਦਾ ਸ਼ੁਕਰਾਨਾ ਕਰ ਰਹੇ ਆ, ਪਰਿਵਾਰ ਸਾਰਾ ਸੁੱਖ ਸਾਂਦ ਆ ਜੀ, ਤੇ ਆਪਾਂ ਬਾਕੀ ਸਾਰੇ ਲੋਕਾਂ ਦੀ ਸੁੱਖ ਸਾਂਦ ਦਿਨ ਰਾਤ ਮਨ ਮੰਗਦੇ ਆ। ਜਿਵੇਂ ਹੁਣ ਕਿਸਾਨਾਂ ਦਾ ਦੇਖ ਲਓ, ਉਹ ਵਿਚਾਰੇ ਕਿੰਨਾ ਸਾਲ ਹੋ ਗਿਆ ਉਹਨਾਂ ਨੂੰ, ਜ਼ਮੀਨਾਂ ਦਾ ਜਾਇਦਾਦਾਂ ਦੇ ਮਾਲਕ ਜਿਹੜੇ ਆ ਉਹ ਸੜਕਾਂ ਤੇ ਰਾਤਾਂ ਕੱਟ ਰਹੇ ਆ, ਤੇ ਦੁਪਹਿਰ ਨੂੰ 40 ਡਿਗਰੀ ਚ ਵੀ ਬੈਠੇ ਆ ਤੇ 3 ਡਿਗਰੀ ਚ ਵੀ ਬੈਠੇ ਸੀ ਉਹ। ਬਿਲਕੁਲ ਸਹੀ, ਤੇ ਉਹਦੇ ਬਾਰੇ ਵੀ ਹਰ ਵੇਲੇ ਇਹ ਫਿਕਰਮੰਦ ਆ ਕਿ ਸਰਕਾਰਾਂ ਜਿਹੜੀਆਂ ਆ ਉਹ ਆਪਣਾ ਜਿਹੜਾ ਰਵਾਈ ਵਾਲਾ ਰਵੱਈਆ ਆ, ਜਿਹਦਾ ਵਾਲਾ ਆ, ਜਿਹੜਾ ਹੰਕਾਰ ਵਾਲਾ ਆ ਕਿ ਮੈਂ ਮੇਰੀ ਬੇਇੱਜ਼ਤੀ ਹੋ ਜਾਣੀ ਆ ਕਿ ਜੇ ਮੈਂ ਇਹਨਾਂ ਦੀ ਗੱਲ ਮੰਨ ਲਈ, ਉਹਨੂੰ ਕਿਸੇ ਤਰ੍ਹਾਂ ਪਰਮਾਤਮਾ ਉਹਨਾਂ ਦੇ ਮਨ ਸਮੱਤ ਪਾਵੇ ਤੇ ਜਿਹੜੇ ਬਣਦੇ ਹੱਕ ਮਿਲਣ ਉਹਨਾਂ ਦੇ, ਫੇਰ ਹੀ ਆ, ਕਿਉਂਕਿ ਸਾਡੀ ਖੁਸ਼ੀ ਵੀ ਸਾਡੀ ਲੋਕਾਂ ਦੀ ਖੁਸ਼ੀ ਨਾਲ। ਮੈਂ ਗੱਲ ਦੱਸੀ ਹੈ ਕਿ ਸਾਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਆ, ਜੇ ਉਹ ਖੁਸ਼ ਆ ਫੇਰ ਹੀ ਉਹ ਸਾਡੇ ਲਈ ਦੁਆਵਾਂ ਕਰਨਗੇ, ਹਨਾ, ਨਹੀਂ ਤਾਂ ਗਾਣੇ ਕਿਹਨੂੰ ਚੇਤੇ ਆਉਂਦੇ ਆ, ਹਨਾ। ਬਿਲਕੁਲ ਸਹੀ, ਵਾਰਾ ਸਾਹਿਬ, ਆਪਾਂ ਬਸ ਹੁਣ ਅੱਗੇ ਨਹੀਂ ਆ। ਤੇਰੀ ਦਿਲੀ ਇੱਛਾ ਇਹ ਆ ਵੀ ਜਾਂਦੇ ਜਾਂਦੇ ਕੋਈ ਦੋ ਬੋਲ ਕਿਸੇ ਵੀ ਹੋਰ ਮਨ ਪਸੰਦੀਦਾ ਗਾਣੇ ਦੇ ਹੋ ਜਾਣ। ਹਾਂ ਜ਼ਰੂਰ ਜੀ, ਪੱਕੇ ਮੁੱਲ ਵਾਲੀ ਸਾਡੀ ਜਮਾ ਟੁੱਟ ਗਈ ਉਮੀਦ, ਝੋਨਾ ਕਣਕ ਨਹੀਂ ਲੈਣੇ ਕਹਿੰਦੇ ਤੋੜ ਕੀ ਖਰੀਦ, ਅੱਛੇ ਦਿਨਾਂ ਨੇ ਪੰਜਾਬ ਦੀ ਕਿਸਾਨੀ ਡੋਬਤੀ, ਅੱਛੇ ਦਿਨਾਂ ਨੇ ਪੰਜਾਬ ਦੀ ਕਿਸਾਨੀ ਡੋਬਤੀ, ਓਏ ਅੱਛੇ ਦਿਨਾਂ ਨੇ। ਬਿਲਕੁਲ ਸਹੀ, ਤੇ ਵਾਰ ਸਾਹਿਬ, ਕਿਉਂਕਿ ਇਹ ਜਜ਼ਬੇ ਦੀ ਗੱਲ ਹੈ, ਇਹ ਊਰਜਾਵਾਨ ਮਨੁੱਖਾਂ ਦੀ ਗੱਲ ਹੈ, ਇਹ ਸਿਰੜੀ ਲੋਕਾਂ ਦੀ ਗੱਲ ਤੁਸੀਂ ਕੀਤੀ ਹੈ ਵੀ ਕਿਸਾਨ ਡਟ ਕੇ ਬੈਠੇ ਹੋਏ ਆ, ਤੇ ਮੈਨੂੰ ਲੱਗਦਾ ਵੀ ਫਰੈਂਡਸ ਰੇਡੀਓ ਦੇ ਜਿਹੜੇ ਸਰੋਤੇ ਆ ਉਹ ਵੀ ਇਹ ਚਾਹੁੰਦੇ ਹੋਣਗੇ ਵੀ ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਇਹਦੇ ਬੋਲ ਹੋ ਜਾਣ, ਕਿਉਂਕਿ ਇਹ ਇੱਕ ਨਵਾਂ ਹੁਲਾਰਾ ਦੇਣ ਵਾਲੀ ਗੱਲ। ਜ਼ਰੂਰ ਜੀ, ਕਿਉਂਕਿ ਇਹ ਗੀਤ ਜਿਹੜਾ ਆ ਜੀ, ਇਹ ਤਾਂ ਇੱਕ ਵੇਖਦਾ ਕਿ ਤੇਰਾ ਆਪਣਾ ਗੀਤ ਆ, ਤੇ ਜਿਹੜਾ ਬੰਦਾ ਵੀ ਉਹ ਖੜਦਾ ਇਸ ਗੀਤ ਨੂੰ ਸੁਣ ਕੇ, ਐਸੇ ਬੋਲ ਗਏ ਲੜਾਉਂਦੇ ਗਏ ਆ, ਤੇ ਐਸਾ ਸਟੇਜ ਤੇ ਇਹਦਾ ਮਾਹੌਲ ਬਣ ਗਿਆ ਮਨਤਾ, ਤੇ ਲੋਕ ਇਹਨੂੰ ਇੱਕ ਚੜ੍ਹਦੀ ਕਲਾ ਲਈ ਨਾ ਜਿਹਨੇ ਆਉਣਾ ਹੁੰਦਾ ਉਸ ਵੇਲੇ ਇਹਨੂੰ ਗੁਣ ਕਰਾਉਂਦੇ ਆ ਤੇ ਆਪਣੇ ਜੋਸ਼ ਚ ਆ ਜਾਂਦੇ ਆ, ਮੇਰੀ ਇਹ ਖੁਸ਼ਕਿਸਮਤੀ ਆ, ਇਸੇ ਤਰ੍ਹਾਂ ਇਹ ਗਾਣਾ ਜਿਹੜਾ ਚੰਨ ਮੁਨਾਰਾ ਬਣਿਆ ਰਵੇ, ਤੇ ਲਾਉਂਦਾ ਅਖੀਰ ਵਿੱਚ ਫਿਰ ਇਹੀ ਆਪਣੇ ਕਿਸਾਨ ਵੀਰਾਂ ਲਈ, ਤੇ ਜਿਹੜੀ ਇਹ ਬਿਮਾਰੀ ਨਾਲ ਝੱਟੇ ਹੋਏ ਲੋਕ ਆ, ਬਿਜਨਸ ਜਿਹਨਾਂ ਦੇ ਝੱਟੇ ਹੋਏ ਆ, ਉਹਨਾਂ ਉਹਨਾਂ ਸਾਰਿਆਂ ਲਈ ਦੁਆਵਾਂ ਕਰਦਾ ਮੈਂ, ਇਹ ਗੀਤ ਤੁਹਾਡੇ ਲਈ ਪੇਸ਼ ਕਰਾਂ ਜੀ। ਕੁਛ ਚੀਰ ਦਿੰਦੇ ਆ ਪਹਾੜ ਹੁੰਦਾ ਜਿਹਨਾਂ ਨੂੰ ਜਨੂਨ, ਰਹਿ ਕੇ ਮੰਗਾ ਤੂਰ ਕਿੱਥੇ ਮਿਲਦਾ ਸਕੂਨ,
ਹਾਰਦੇ ਨੀ ਹੁੰਦੇ ਕਦੇ ਦਰਦ ਚਲੇ ਬਸ ਹੌਸਲੇ ਬੜਾ ਤੇ ਤੁਸੀਂ ਕੰਮ ਰੱਖਿਓ ਅਸੀਂ ਜਿੱਤਾਂ ਗੇ ਜ਼ਰੂਰ ਨਾਰੀ ਜੱਗ ਰੱਖਿਓ ਨਾਰੀ ਜੱਗ ਰੱਖਿਓ ਅਸੀਂ ਜਿੱਤਾਂ ਗੇ ਜ਼ਰੂਰ ਨਾਰੀ ਜੱਗ ਰੱਖਿਓ ਨਾਰੀ ਜੱਗ ਰੱਖਿਓ ਵਾਹ ਬਹੁਤ ਖੂਬ ਤਿਵਾਰਾ ਸਾਹਿਬ ਜਿਸ ਤਰੀਕੇ ਨਾਲ ਤੁਸੀਂ ਐਜ ਨੂੰ ਤੇ ਉਹ ਨਿੱਠ ਕੇ ਨਿਭਾਇਆ ਤੇ ਉਹ ਵੀ ਕਮਾਲ ਆ ਤੇ ਜੰਗ ਜਿੱਤ ਕੇ ਵਾਪਸ ਘਰਾਂ ਨੂੰ ਕਿਸਾਨ ਮਜ਼ਦੂਰ ਭੈਣ ਭਰਾ ਮੁੜਨ ਇਹਦੀ ਅਸੀਂ ਕਾਮਨਾ ਕਰਦੇ ਹਾਂ ਤੇ ਜਾਂਦੇ ਜਾਂਦੇ ਵਾਰ ਸਾਹਿਬ ਕੀ ਸੁਨੇਹਾ ਦੇਣਾ ਚਾਹੋਗੇ ਫ੍ਰੈਂਡਸ ਰੇਡੀਓ ਦੇ ਸਰੋਤਿਆਂ ਨੂੰ ਹਾਂਜੀ ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ ਕਿ ਜਿਹੜਾ ਦੋ ਵੱਡੀਆਂ ਮੁਸ਼ਕਲਾਂ ਆ ਇੱਕ ਸਾਡੀਆਂ ਕਿਸਾਨਾਂ ਦੀ ਜੋ ਵਿਦੇਸ਼ਾਂ ਚ ਬੈਠੇ ਆ ਦਿੱਲੀ ਬੈਠੇ ਆ ਹਰ ਵੇਲੇ ਉੱਥੇ ਰੂਹ ਲੱਗੀ ਹੋਈ ਆ ਰੋਜ਼ਮਰਾ ਜ਼ਿੰਦਗੀ ਚ ਬਹੁਤ ਅੱਗੇ ਮੁਸ਼ਕਲਾਂ ਆਉਣੀਆਂ ਤੇ ਬਹੁਤ ਤਰੱਕੀਆਂ ਹੁੰਦੀਆਂ ਪਰ ਇਹ ਜਿਹੜੀਆਂ ਦੋ ਆ ਇਹਨਾਂ ਤੋਂ ਵਧਿਆ ਜਾ ਸਕਦਾ ਸੀ ਇੱਕ ਪਰਮਾਤਮਾ ਵੱਲੋਂ ਆ ਗਈ ਤੇ ਇੱਕ ਸਾਡੇ ਹੰਕਾਰੀ ਹਾਕਮਾਂ ਵੱਲੋਂ ਆ ਗਈ ਸੋ ਮੈਂ ਇਹ ਜਿਹੜੀਆਂ ਹੱਲ ਕਰਨੀਆਂ ਮੁਸ਼ਕਲਾਂ ਉਹ ਪਰਮਾਤਮਾ ਨੇ ਕਰਨੀਆਂ ਉਹਦੇ ਮਨ ਸ਼ੁਕਰਾਨਾ ਉਹਦਾ ਜਿੱਤ ਕਰਦੇ ਹਾਂ ਤੇ ਫਿਰ ਉਹਨੂੰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਇਹ ਹੰਕਾਰ ਦੇ ਭਰੇ ਹੋਏ ਹਾਕਮ ਆ ਉਹਨਾਂ ਦੇ ਮਨ ਚ ਫੱਤ ਪਾਵੇ ਤੇ ਜਿਹੜਾ ਇਹ ਵਾਇਰਸ ਤੁਰਿਆ ਫਿਰਦਾ ਇਹਨੂੰ ਫੇਰ ਆਪਣੀ ਝੋਲੀ ਚ ਇਕੱਠਾ ਕਰਕੇ ਪਾ ਲਵੇ ਤੇ ਦੁਨੀਆਂ ਨੂੰ ਖੁਸ਼ੀਆਂ ਖੇਲਾਂ ਫੇਰ ਮੁੜ ਕੇ ਮਿਲਣ ਤੇ ਤਰੱਕੀਆਂ ਹੋਣ ਤੇ ਬਸ ਤੇ ਬਾਕੀ ਮੇਰੀ ਇਹ ਲੋਕਾਂ ਨੂੰ ਇਹ ਅਪੀਲ ਆ ਕਿ ਜਿਹੜੀਆਂ ਮੁਸ਼ਕਲਾਂ ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ ਵਾਲੀ ਗੱਲ ਆ ਤੇ ਸਾਡੀ ਕੌਮ ਤਾਂ ਪਹਿਲਾਂ ਤੋਂ ਲੜਦੀ ਮੁਸ਼ਕਲਾਂ ਨਾਲ ਰਹੀ ਆ ਪੰਜਾਬ ਦੇ ਗੰਦਿਆਂ ਨੂੰ ਨਿੱਤ ਮਹਿਮਾਨ ਕਹਿੰਦੇ ਆ ਪਹਿਲੇ ਦਿਨ ਤੋਂ ਹੀ ਸਾਡਾ ਤਾਂ ਵਾਹ ਹੀ ਮੁਸ਼ਕਲਾਂ ਨਾਲ ਆ ਤੇ ਅਸੀਂ ਹਮੇਸ਼ਾ ਪਹਿਲੇ ਨਾਲੋਂ ਵੀ ਜ਼ਿਆਦਾ ਨਿਖਰ ਕੇ ਸਾਹਮਣੇ ਆਉਂਦੇ ਆ ਜਦੋਂ ਫਿਰ ਮੁਸ਼ਕਲ ਪਰੇ ਹੁੰਦੀ ਆ ਸੋ ਜ਼ਰੂਰ ਹੌਸਲੇ ਰੱਖਣ ਸਾਰੇ ਬੁਲੰਦ ਰੱਖਣ ਹੌਸਲੇ ਤੇ ਪ੍ਰਮਾਤਮਾ ਫਿਰ ਬਹੁਤ ਜਲਦੀ ਵਧੀਆ ਦਿਨ ਲਿਆਊਗਾ ਆ ਰਹੇ ਆ ਦਿਨ ਵਧੀਆ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਹਿਬ ਬਹੁਤ ਮਿਹਰਬਾਨੀ ਵਾਰਾ ਸਾਹਿਬ ਦਿਲੀ ਤੌਰ ਤੇ ਸ਼ੁਕਰੀਆ ਸ਼ੁਕਰੀਆ ਜੀ ਸ਼ੁਕਰੀਆ ਜੀ ਇਹ ਸੀਗੀ ਇੰਟਰਵਿਊ ਤੁਹਾਡੇ ਲਈ ਫਰੈਂਡਸ ਟੀਵੀ ਐਂਡ ਰੇਡੀਓ ਸ਼ੋਅ ਦੇ ਲਈ ਲਿਸਨਰਸ ਦੇ ਲਈ ਕਚਹਿਰੀ 'ਚ ਪੇਸ਼ ਕੀਤੀ ਗਈ ਮਨਮੋਹਨ ਵਾਰ ਸਾਹਿਬ ਦੇ ਜ਼ੁਬਾਨੀ ਸੋ ਗਾਣੇ ਪੋਜ਼ਿਟਿਵ ਦੇ ਨਾਲ ਛੱਡ ਕੇ ਗਏ ਨੇ ਜਿੱਤਾਂਗੇ ਜ਼ਰੂਰੀ ਸਦਾ ਜ਼ਿਆਦੀ ਜੰਗ ਰੱਖਿਓ ਜਾਂ ਪੰਜਾਬੀ ਸ਼ੇਰਾਂ ਵਰਗੇ ਸੌਂਗਸ ਹਮੇਸ਼ਾ ਪੋਜ਼ਿਟਿਵ ਸੌਂਗਸ ਦੇ ਨਾਲ ਵਾਰ ਸਾਹਿਬ ਸਾਨੂੰ ਹਮੇਸ਼ਾ ਗਾਇਕੀ ਦੇ ਨਾਲ ਜੋੜਦੇ ਨੇ